يا رب محمد وآل محمد صل على محمد وآل محمد وعجل فرج آل محمد ولعن أعداءهم من الجن والإنس من الأولين والآخرين يا مدبر الأمور ويا باعث من في القبور ويا مجري البحور ويا ملين الحديد لداود عليه الصلاة والسلام ربنا افعل بنا ما أنت أهله ولا تفعل بنا ما نحن أهله بحق محمد وأهل بيته الطيبين الطاهرين المعصومين يا من يكفي من كل شيء ولا يكفي منه شيء اكفني ما أهمني يا الله نزيل کا ہے سو متا جہت رقابی وضیف کا ہے سو کن تو من البلاد یا صاحب العصر والزمان ادرکنی ولا تہلکنی بحق امک وجدتک فاطمت الزہرا یا رب الحسین بحق الحسین اشف صدر الحسین بے ظہور القائم. ایک دفعہ سورت الحمد اور کل پڑھ کے جملہ مومنین و مومنات اموات خصوصاً بانیان مجلس دے اموات زن و مرد اور بالاخص مرحوم مغفور گلاب خان اور اس دی دختر انہاں دی ارواح نو بخش چھوڑو. بسم اللہ الرحمن الرحیم. الحمدللہ رب العالمین الرحمن الرحیم مالک یوم الدین ایاک نعبد و ایاک نستعین اہدنا الصراط المستقیم صراط الذین انعمت علیہم غیر المغضوب علیہم ولا الضالین. بسم اللہ الرحمن الرحیم. قل هو الله احد الله الصمد لم يلد ولم يولد ولم يكن له كفوا احد. الہی ذکر پاک دا ثواب، لنگر و نیاز دا ثواب، مرحومین مغفورین دی ارواح نو پہنچا، درجات بلند فرما، اعلی علیین جگہ عطا فرما، بانیان مجلس دی سعی و محنت انتظام و انصرام منظور و مقبول فرما، خصوصاً مقدر رضا خان، سجاد خان اور دیگر حضرات دی سعی و محنت قبول فرما، رزق المال وچ برکت عطا فرما، ذکر دا صدقہ مقدر خان دی جھولی نو آباد فرما، الہی تکلیفاں مصیبتاں دور فرما، امام کائنات دا جلدی ظہور فرما، اسانو مولا دی زیارت دے قابل بنا. ربنا تقبل دعا انک انت السمیع العلیم. رب صلی علی محمد و آل محمد صلوات سارے حضرات. اپنے اپنے مریضاں دی شفا واسطے صلوات پڑھو. أعوذ بالله من الشيطان اللعين الرجيم. بسم الله الرحمن الرحيم. الصلاة والسلام على رسول الكريم ابي القاسم محمد وعلى آله الطيبين الطاهرين. اما بعد،
فقد قال رسولنا العظم وخطابه المتقن من أراد أن ينظر آدم في علمه ونوحا في علمه وإبراهيم في خلته صلوات سادات مومنین اللہ دے حکم تو بغیر اپنی زبان پاک نو حرکت نہ دیون والا رسول ارشاد فرما رہے ہیں دنیا والے او من ارادہ این ینظر آدم فی علمہی نبی پاک فرما رہے ہیں کہ جس نے آدم دا علم دیکھنا ہوئے نوح دا علم دیکھنا ہوئے یوسف دا حسن و جمال دیکھنا ہوئے ابراہیم دی خلت دیکھنی ہوئے حضرت یعقوب اور ایوب دا صبر دیکھنا ہوئے حضرت عیسیٰ اور موسیٰ دا زہد و تقویٰ دیکھنا ہوئے بلکہ ان چا پڑھا نبی فرمارن آدم کو لکھن کے عیسیٰ تائیں جائیں سوا لکھ نبی دا علم دیکھنا ہوئے سوا لکھ نبی دا علم دیکھنا ہوئے سوا لکھ نبی دی خلت دیکھنی ہوئے سوا لکھ نبی دا صبر و کمال دیکھنا ہوئے سوا لکھ نبی دا حسن و جمال دیکھنا ہوئے سوا لکھ نبی دا زہد اور تقویٰ دیکھنا ہوئے نبی فرمیندن فل ینظر او میرے بھرا علی دو دیکھنا غور ہے بھائیو او میرے بھرا علی دو دیکھے سوا لکھ نبیاں دا علم علی وچ سوا لکھ نبیاں دا علم علی وچ سوا لکھ نبیاں دا صبر و کمال علی وچ سوا لکھ نبیاں دا حسن و جمال علی وچ سوا لکھ نبیاں دے معجزات و کمالات علی وچ سوا لکھ نبیاں دا زہد و تقویٰ علی وچ بلکہ ساریاں گلاں دی ایک گل میں اس طرح کراں تو ہور بہتر ہو سی اگر سوا لکھ نبیاں دے معجزات اور کمالات نو اکٹھا کیتا ونجے تا ایک علی بن دے اور اگر علی دے کمالات نو جدا جدا کیتا ونجے تا سوا لکھ نبی بن دے غور ہے بھائیو تو میرے دوستو میرے عزیزو کافی تو زیادہ مولا دے مدح خان تشریف لے آ چکے ہیں تشریف کیتیاں نے شام تائیں ذکر پاک بلکہ رات گئے تک ذکر پاک جاری ہو ساری راسی مولا تواڈی وی زندگی کرے مولا بانیان دی وی زندگی کرے حضرت امام حسین علیہ الصلوۃ والسلام دے سارے پتراں دا نام علی ہے سارے پتراں دا نام مولا فرمیندن اللہ ہزار پتر میں حسین کو دیوے ہانا تے میں انہاں دا نام اپنے بابے دے نام تے رکھا ایڈا
ਪਿਆਰ ਹੈ ਮੇਰੇ ਆਕਾ ਨੂੰ ਆਪਣੇ ਬਾਬੇ ਨਾਲ। ਔਰ ਫਿਰ ਸਾਰੀਆਂ ਧੀਆਂ ਦਾ ਨਾਂ ਮੇਰੇ ਆਕਾ ਨੇ ਆਪਣੀ ਅੰਮਾ ਪਾਕ ਦੇ ਨਾਂ ਫਾਤਿਮਾ, ਪੁੱਤਰਾਂ ਦਾ ਨਾਂ ਬਾਬੇ ਦੇ ਨਾਂ 'ਤੇ ਔਰ ਧੀਆਂ ਦਾ ਨਾਂ ਮਾਂ ਦੇ ਨਾਂ 'ਤੇ। ਹਜ਼ਰਤ ਇਮਾਮ ਹੁਸੈਨ ਅਲੈਹਿ ਸਲਾਤ ਵਸਲਾਮ ਦੀਆਂ ਬਇਖਤਲਾਫ ਰਵਾਇਤ ਤ੍ਰੈ ਚਾਰ ਜਾਂ ਛੇ ਧੀਆਂ ਹਨ, ਸਾਰੀਆਂ ਧੀਆਂ ਦਾ ਨਾਂ ਫਾਤਿਮਾ। ਇਹ ਜਿਹੜਾ ਤੁਹਾਡੇ ਸਾਡੇ ਵਿੱਚ ਮਸ਼ਹੂਰ ਹੈ, ਮੌਲਾ ਦੀ ਧੀ ਦਾ ਨਾਂ ਜਨਾਬ ਸਕੀਨਾ, ਇਹ ਸਕੀਨਾ ਨਾਂ ਨਹੀਂ, ਨਾਂ ਈ ਬੀਬੀ ਤਾਂ ਫਾਤਿਮਾ ਹੈ, ਮਗਰ ਸਕੀਨਾ ਹੈ ਸਕੂਨ ਵਿੱਚੋਂ। ਸੁਬਹਾਨ ਅੱਲਾਹ ਤੁਹਾਡੀ ਜ਼ਿੰਦਗੀ ਕਰੇ ਆਰਾਮ ਵਿੱਚੋਂ। ਉਹ ਤਾਂ ਸਾਰੀਆਂ ਧੀਆਂ ਅਤੇ ਪੁੱਤਰਾਂ ਨਾਲ ਮੌਲਾ ਦਾ ਬੜਾ ਪਿਆਰ ਆਈ, ਮਗਰ ਇਸ ਧੀ ਨਾਲ ਕੋਈ ਏਡੀ ਮੁਹੱਬਤ ਹਾਸਿਲ, ਇਸ ਧੀ ਨਾਲ ਕੋਈ ਏਡਾ ਮੇਰੇ ਮੌਲਾ ਦਾ ਪਿਆਰ ਹੈ। ਜਿਹੜੇ ਵੇਲੇ ਬਾਹਰੋਂ ਥੱਕ ਕੇ ਵੱਲੇ ਨਾ ਨਾ ਜਾਂ ਸਫ਼ਰ ਤੋਂ ਮੇਰਾ ਇਮਾਮ ਵਾਪਸ ਆਵੇ ਹਾਂ ਤਾਂ ਮੇਰਾ ਮੌਲਾ ਆਪਣੀ ਮਸਨਤ 'ਤੇ ਬਿਸਤਰ 'ਤੇ ਲੇਟ ਵੰਜੇ ਨਾ ਅਤੇ ਇਹ ਧੀ ਨੂੰ ਹਕਲ ਮਾਰੇ ਨਾ, ਇਹ ਦੌੜ ਕੇ ਆਵੇ ਆ ਚਾਹ ਕੇ ਮੇਰਾ ਮੌਲਾ ਹੁਸੈਨ ਇੱਕ ਗੁਹਾਂ 'ਤੇ ਸੁਮਾਵੇ ਆ ਅਤੇ ਮੇਰਾ ਮੌਲਾ ਇਹਦਾ ਮੂੰਹ ਚੁੰਮੇ ਆ ਅਤੇ ਵੱਤ ਮੂੰਹ ਚੁੰਮ ਕੇ ਫਰਮਾਵੇ ਆ ਅੰਤ ਸਕੀਨਾ, ਅਤੇ ਕੋਈ ਚਾਵਣ ਨਾਲ ਮੈਂ ਕੋਈ ਸਕੂਨ ਮਿਲ ਗਿਆ। ਉਵੇਂ ਪਿਓਾਂ ਦਾ ਧੀਆਂ ਨਾਲ ਬੜਾ ਪਿਆਰ ਹੁੰਦਾ, ਇਹ ਫਿਤਰਤ ਹੈ, ਮਾਂ ਅਤੇ ਪੁੱਤਰ ਦਾ ਪਿਆਰ ਜ਼ਿਆਦਾ ਹੈ ਅਤੇ ਧੀ ਅਤੇ ਪਿਓ ਦਾ ਪਿਆਰ ਜ਼ਿਆਦਾ, ਏਡੀ ਮੁਹੱਬਤ। ਹੁਣ ਮੌਲਾ ਹੁਸੈਨ ਫਰਮਾਵੇ ਆ ਜਾਏ ਵਿਹੜੇ ਵਿੱਚ ਮੈਂ ਕੋ ਸ਼ਕੀਨਾ ਨਜ਼ਰ ਨਾ ਆਵੇ, ਮੈਂ ਕੋ ਵਿਹੜਾ ਚੰਗਾ ਨਹੀਂ ਲੱਗਦਾ, ਏਡਾ ਪਿਆਰ ਏਡੀ ਮੁਹੱਬਤ। ਜਿੱਦਾਂ 28 ਰਜਬ ਨੂੰ, ਇਸੇ ਦੀ 28 ਰਜਬ ਨੂੰ ਹਜ਼ਰਤ ਇਮਾਮ ਹੁਸੈਨ ਅਲੈਹਿ ਸਲਾਤੁ ਵਸਲਾਮ ਮਦੀਨੇ ਵਿੱਚੋਂ ਨਿਕਲਣ ਲੱਗੇ ਨਾ ਅਤੇ ਮਾਮਲਾਂ ਵਿੱਚ ਬੀਬੀਆਂ ਬੈਠੀਆਂ ਅਤੇ ਮੌਲਾ ਹੀ ਧੀ ਉੱਚਾਈ ਖੜਨ ਅਤੇ ਹਾਂ ਨਾਲ ਲਈ ਖੜਨ ਅਤੇ ਮੂੰਹ ਚੁੰਮ ਕੇ ਫਰਮੈਨ ਸਕੀਨਾ, ਕਿਹੜੇ ਮਾਮਲ 'ਚ ਬਸ ਹੈ ਮਾਸ਼ਾ ਅੱਲਾਹ ਤੁਹਾਡੀ ਜ਼ਿੰਦਗੀ ਕਰੇ, ਅੱਲਾਹ ਤੁਹਾਨੂੰ ਸਲਾਮ। ਮੈਂ ਲੱਗ ਦਫਾ ਬੜੇ ਮਕਬੂਲ ਜ਼ਿਕਰੇ ਰੂਹਾਨੀਅਤ ਮਾਂ ਲੈਲਾ ਕੋਲ ਬਸ ਹੈ ਨਾ ਬਾਬਾ, ਮਾਂ ਰਬਾਬ ਕੋਲ ਛੋਟਾ ਬਿਰਾਗ ਅਸਗਰ ਵੀ ਉਹਦੇ ਰਲੇ ਬਸ ਹੈ ਨਾ ਬਾਬਾ, ਕਿਹੜੇ ਮਾਂ ਮਲਿਜ ਬਸ ਹੈ। ਜੁਮਲਾ ਸੁਣਾਏ ਇਵੇਂ ਪਿਓ ਦੇ ਗਲ 'ਚ ਬਈ ਪਾ ਕੇ ਡਾੜੀ ਚੁੰਮਕਿਆ ਦੇ ਬਾਬਾ ਅਗਰ ਤੁਸਾਂ ਇਜਾਜ਼ਤ ਦਿਓ ਤਾਂ ਮੈਂ ਤੁਹਾਡੀ ਹਿੱਸੇ ਦੀ ਭੈਣ ਜ਼ੈਨਬ ਦੇ ਮਹਾਮਲ 'ਚ ਬਸ ਆਓ ਬਿਸਮਿਲਾ, ਮੈਂ ਤੁਹਾਡੀ ਭੈਣ ਆਲੀਆ ਦੇ ਮਹਾਮਲ 'ਚ ਬਸ। ਕਿਉਂ ਹੁਣ ਇਮਾਮ ਹੁਸੈਨ ਜਾਣਦਾ ਤਾਂ ਹੈ ਮਗਰ ਸੋਹਣੀ ਜ਼ਬਾਨ ਨਾਲ ਧੀ ਦੇ ਮੂੰਹ 'ਚ ਸੁਣਨਾ ਚਾਹੁੰਦਾ ਹੈ। ਮੌਲਾ ਫਰਮਾਨ ਲੇ ਮਾਂ ਮੇਰੀ ਭੈਣ ਕੋਲ ਕਿਉਂ ਬਸ ਹੈ, ਆਵਾਜ਼ ਦੇ ਬਾਬਾ ਸਫ਼ਰ ਹੈ ਲੰਬਾ, ਕਹਿ ਦੀ ਖੈਰੀਅਤ ਤੁਸਾਂ ਪੁੱਛੋ ਅਤੇ ਭਾਵੇਂ ਨਾ ਪੁੱਛੋ, ਮੈਂ ਕੋ ਯਕੀਨ ਹੈ ਆਪਣੀ ਭੈਣ ਦੀ ਖੈਰੀਅਤ ਪੁੱਛਣ ਆਸੋ। ਅਤੇ ਬਾਬਾ ਜਿਹੜੇ ਭੈਣ ਦੀ ਖੈਰੀਅਤ ਪੁੱਛਣ ਆਸੋ ਨਾ, ਮੈਂ ਮਾਮਲ ਦਾ ਪਰਦਾ ਹਟਾ ਕੇ ਤੁਹਾਡੀ ਜ਼ਿਆਰਤ ਕਰ ਗਿਆ ਸੀ। ਸੁਭਾਨ ਮੈਂ ਲੱਗਦਾ ਫਾ ਮਾਮਲ ਦਾ ਪਰਦਾ ਹਟਾ ਕੇ ਬਿਸਮਿਲਾ ਮੈਂ ਤੁਹਾਡੀ ਜ਼ਿਆਰਤ ਕਰ ਗਈ ਸੀ। ਧੀ ਦਾ ਹੁਕਮ ਮੰਨ ਕੇ ਭੈਣ ਦੇ
محمل وچ بلایا، مدینہ مکہ کوفہ کربلا، بابے دا چہرہ دے دی آئی۔ میں صدقے تھی پواں، ست نو پانی بند ہو گیا، معصوما دا پانی بھی بند، علی اصغر دا پانی بھی بند، اٹھ نو تے دہ ترے دن ترے راتی پانی نہیں ملا، انہاں بچوں کو نہیں ملا۔ دہ محرم دی رات حضرت امام حسین ترے حصے تقسیم کیتی، عبادت خدا اپنی اصحاب وچ، مولا نے سارا کو ڈاں محرم دی رات جنت وچ انہاں دے مکانات دکھائے، جنت وچ۔ ایک جملہ آکھاں چا، خاص لوگ ہن جڑے کربلا جمع تھائیں، 10,000 بندے تک دی روایت ملدی ہے بے مولا حسین نال کربلا تیں عین، مگر واپس چلے گئے۔ حضرت میسم تمار جی شخصیت کربلا وچ شریک نہیں تھی سکے۔ سنیا کرو گلا، میسم تمار مولا علی دی محبت جی جسم دے ہتھ کپے گئے، پیر کپے گئے، زانو کپے گئے، ٹکڑے ٹکڑے کر چھوڑو نے، مگر ہوں علی ان ولی اللہ نہ چھوڑا۔ اتنی محبت دے باوجود شہدائے کربلا وچ میسم نہیں آ سکیا۔ ایک خاص جوان، ایک خاص مستورہ ہیں، ایک کربلا دے مشن چ خاص بچے ہیں، خاص بڈھڑے ہیں، سارے نہیں۔ حضرت امام حسین جو اصحاب با وفا دے خیمے وچ ونجن لگے نا، تا ایا تھی دامن نپ کیا دیے، بابا بس ایویں سمجھو مصائب شروع کر چکا، بابا کیڑے صحابی دے خیمے وچ باسو؟ میرا امام آدھے حبیب ابن مظاہر دے خیمے وچ باسو، جڑا بالکل ڈاں محرم دی رات حضرت امام حسین نے خیام دی ترتیب تبدیل کیتی ہے نا، نو تک ترتیب ہو رہی، ڈاویں دی رات مولا ترتیب بدلا چھوڑی، بالکل جڑا حبیب دا خیمہ ہا وہ میری سینی دے خیام دے وڈے دروازے دے سامنے مولا نے لوایا، اور حضرت امام سجاد علیہ السلام نے آکھے، بابا جان یہ ترتیب کیوں بدلائی وے، یہ دور دور خیمے ٹھیک نہیں، میں نہ چاہتا اصحاب با وفا دی آواز ساڑے خیام تک آوے۔ پتہ ہے جڑا دکھا جواب امام حسین دیتا ہے، جنہیں دا ذہن مجلس وچ حاضر ہو ہے کر گنسن، امام حسین پتر دا منہ چوم کے فرمیندن، سجاد آج خیمے اتھائی رامن دے، کل تیری مرضی خیمے جت بدا لوا میں۔ سبحان اللہ سبحان اللہ سبحان اللہ سبحان اللہ، آج خیام اتھائیں راونڈے، یار محرم دی رات تیری مرضی ہو سی، امام زمانہ تو ہو سی، امام وقت تو۔ جب تک حضرت امام حسین علیہ الصلوۃ والسلام، مینو رب اکبر دی قسم ہے، جب تک حضرت امام حسین علیہ السلام اصحاب نال گلاں کریں دے رہے، میری ایا سین، میری ایا شہزادی دروازے چ پیو دیاں گلاں سنندی بھی رہی، پیو دا چہرہ بھی دیتی رہی۔ محبت ہے نا، حد محبت دی۔ اگلا جملہ آکھاں، دا محرم نو جتنے شہید آئن، شہدا دیاں لاشاں خیام وچ آئن، ہر شہید دی لاش تے
ਇਹ ਮਾਸੂਮਾਂ ਵੱਡੀਆਂ ਫੁੱਫੀਆਂ ਨਾਲ ਰਲ ਕੇ ਵਹਿਣ ਕਰੇ ਦੀ ਗਈ। ਗੱਲ ਸੁਣਨੀ, ਬਲਕਿ ਇੱਥੇ ਜੁਮਲਾ ਮੈਂ ਆਖਾਂ ਚਾਹਤਾ ਬੇਜਾ ਨਾ ਹੋ ਸੀ। ਸਨ ਛੋਟਾ ਥੋੜਾ, ਜ਼ਿੰਦਗੀ ਥੋੜੀ ਹੈ, ਮਗਰ ਦੁੱਖ ਜ਼ਿਆਦਾ। ਯਾਰ ਔਲਾਦ ਵਾਲੇ ਬੈਠੇ ਹੋ, 3 ਸਾਲ ਸਾਢੇ 3 ਸਾਲ ਕੋਈ ਉਮਰ ਹੈ, ਕਹੇ ਗਮ ਵਿੱਚ ਨਾ ਰੋਵੋ, ਹੈ ਕਰਨ ਵਾਲੇ ਇਹ ਕੋਈ ਉਮਰ ਹੈ, ਮਗਰ ਦੁੱਖ। ਬਲਕਿ ਇਹ ਜੁਮਲਾ ਹੁਣ ਅੱਗਾਂ ਆਦਾ ਪੀਆਂ, ਕਿਨਹਾ ਦੁੱਖਾਂ ਵਿੱਚ, ਦਰਦ ਵਿੱਚ, ਤਕਲੀਫ ਵਿੱਚ ਫੁੱਫੀਆਂ ਤੂੰ ਵੱਧ ਗਈ। ਅਲੀ ਅਕਬਰ ਦੀ ਲਾਸ਼ ਦੇ ਹਿੱਸੇ ਦੇ ਵਹਿਣ ਕੀਤੇ, ਕਾਸਿਮ ਦੀ ਲਾਸ਼ ਦੇ ਹਿੱਸੇ ਦੇ ਵਹਿਣ ਕੀਤੇ, ਔਨ ਮੁਹੰਮਦ ਦੀਆਂ ਲਾਸ਼ਾਂ ਦੇ ਹਿੱਸੇ ਦੇ ਵਹਿਣ ਕੀਤੇ, ਅਸਗਰ ਤਾਂ ਉਵੇਂ ਹਿੱਸੇ ਦਾ ਫਿਰਾ ਹਸ ਰੱਜ ਕੇ ਵਹਿਣ ਕੀ, ਤੂੰ ਸਾਫ ਸੁਹਾਵਾ ਸਾਹਿਬ ਵੱਧ ਕਿਵੇਂ ਗਈ। ਮੇਰੇ ਕੋਲ ਰੱਬੇ ਅਕਬਰ ਦੀ ਕਸਮ ਹੈ, ਸਾਰੇ ਹੈ ਕਰੇ ਸੋ, ਅਗਰ ਜ਼ਿਹਨ ਜੁਮਲਾ ਆ ਗਿਆ, ਹਜ਼ਰਤ ਇਮਾਮ ਹੁਸੈਨ ਅਲੈਹ ਸਲਾਮ ਦੇ ਕਾਤਿਲ ਤੂੰ ਝਿਣਕਾਂ ਕੌਣ ਝਲੇਂਗੇ। ਸੁਭਾਨ, ਅਗਰ ਇੱਕ ਜੁਮਲਾ ਵੀ ਆਖਾਂ, ਨਾਰਾਜ਼ ਨਾ ਹੋ ਸੋ, ਸਖਤ ਨਹੀਂ ਹਕੀਕਤ ਹੈ, ਸਖਤ ਨਹੀਂ ਹਕੀਕਤ ਹੈ, ਹਜ਼ਰਤ ਇਮਾਮ ਹੁਸੈਨ ਦੇ ਕਾਤਿਲ ਤੋਂ ਤਮਾਚੇ ਕੌਣ ਝਲੇਂਦੀ। ਮਾਸੂਮਾ ਮਾਸੂਮਾ, ਇੱਕ ਜੁਮਲਾ ਬਿਆਹ ਖਚਾ, ਹਜ਼ਰਤ ਅੱਬਾਸ ਤੱਕ ਯਜ਼ੀਦੀ ਲਸ਼ਕਰ ਡਰਾ ਰਿਹਾ ਹੈ, ਖੌਫ ਵਿੱਚ ਰਿਹਾ ਹੈ। ਬਿਸਮਿਲ੍ਲਾ ਬਿਸਮਿਲ੍ਲਾ, ਮੇਰਾ ਅਜ਼ੀਜ਼ਾਦਾ ਇੱਕ ਜੁਮਲਾ ਵਧਾਓ, ਇਕੱਲੇ ਉੱਠ ਦੇ ਉੱਤੇ ਕੌਣ ਚੜ੍ਹੇ। ਉਹੀ ਆ ਮਾਸੂਮਾ ਹਾਈ। ਔਰ ਅਗਰ ਵੀ ਆ ਜੁਮਲਾ ਸੁਣੋ ਤਾਂ ਇੰਝ ਆਖਾਂ ਚਾ, ਮੇਰੇ ਕੋ ਮਿੰਬਰ ਹੁਸੈਨ ਦੀ ਕਸਮ ਹੈ, ਸੱਜੇ ਖੱਬੇ ਜੋ ਲੁੱਟਦੀ ਹਾਈ, ਈ ਮਾਸੂਮਾ ਦੇ ਪੈਰ ਜ਼ਾਲਮਾ ਉੱਠ ਦੇ ਪੇਟ ਨਾਲ ਵੱਧ ਛੋੜਿਆ। ਅੱਲਾਹੁ ਅਕਬਰ, ਸੁਬਹਾਨ ਸੁਬਹਾਨ। ਸੁਣ ਸੋ, ਸਿਵਾ ਗਮੇ ਹੁਸੈਨ ਦੇ ਕੋਈ ਗਮ ਨਾ ਦੇਖੋ, ਕਰਬਲਾ ਤੋਂ ਸ਼ਾਮ ਤੱਕ ਹਜ਼ਰਤ ਬਿਸ਼ ਜੀ, ਸੁਬਹਾਨ ਅੱਲਾਹ, ਹਜ਼ਰਤ ਇਮਾਮ ਸੱਜਾਦ ਅਲੈਹ ਸਲਾਤੁ ਵਸਲਾਮ ਕੋ ਜ਼ਿਆਦਾਤਰ ਜ਼ਈਫ ਸਕੀਨਾ ਦੇ ਸਵਾਲਾਂ ਕਰ ਚੁੱਕਾ। ਸੁਬਹਾਨ ਕਰਬਲਾ ਤੋਂ ਸ਼ਾਮ ਤਾਈਂ ਪੁੱਛਦੀ ਗਈ ਹੈ, ਮੇਰੇ ਬਾਬੇ ਕੋ ਕਹਿ ਦਫਨਾਇਆ ਹੋ ਸੀ, ਮੇਰੇ ਬਾਬੇ ਤੇ ਮੇਰੇ ਭਰਾਵਾਂ ਕੋ ਕਹਿ ਕਫਨ ਬਿਸਮਿਲ੍ਲਾ ਮੌਲਾ ਹਯਾਤ, ਮੇਰੇ ਬਾਬੇ ਤੇ ਮੇਰੇ ਭਰਾਵਾਂ ਕੋ ਕਹਿ ਕਫਨ ਪਵਾਇਆ ਹੋ ਸੀ। ਬਸ ਇੱਥੇ ਇੱਕ ਵੈਣ ਸੁਣ ਗਿਨੋ, ਚੰਗੇ ਰੋ ਬੈਠੇ ਹੋ, ਮੌਲਾ ਤੁਹਾਡੀ ਜ਼ਿੰਦਗੀ ਕਰੇ। ਸੈਯਦਾਂ ਦੁਆ ਕਰ ਰਿਹਾ, ਕਹਿ ਗਮ ਵਿੱਚ, ਦੁਨੀਆਂ ਦੇ ਕਹਿ ਗਮ ਵਿੱਚ ਨਾ ਰੋਵੇ। ਹਾਂ, ਮਕਾਨ ਉਹ ਮਿਲੇ, ਚਲੋ ਤਾਮੀਲ ਹੁਕਮ ਕਰ ਸੁਣਾ, ਜਿਹਦੀ ਛੱਤ ਕੋਈ ਨਹੀਂ, ਜੰਨਤ ਦੇ ਮਾਲਕ ਦੀਆਂ ਨੂੰਹਾਂ ਅਤੇ ਧੀਆਂ ਪੂਰਾ ਸਾਲ ਮਿੱਟੀਆਂ 'ਤੇ ਸੁਣਦੀਆਂ ਰਹਿ। ਸੁਬਹਾਨ ਅੱਲਾ ਸੁਬਹਾਨ ਅੱਲਾ ਸੁਬਹਾਨ ਸੁਬਹਾਨ ਅੱਲਾ, ਸਿਵਾ ਗਮੇ ਹੁਸੈਨ ਦੇ ਕੋਈ ਗਮ ਨਾ ਵੇਖੋ। ਸੁਣ ਸੋ ਜੁਮਲਾ, ਸਾਰਾ ਦਿਨ ਬਾਬੇ ਕੋ ਯਾਦ ਕਰੇਂਦੀ ਰਹੀ। ਮੈਂ ਮਜ਼ਮੂਨ ਬਿਲਕੁਲ ਸ਼ਾਰਟ ਕਰ ਛੋੜਿਆ, ਮੇਰਾ ਮਜ਼ਲੂਮ ਬਾਬਾ, ਮੇਰਾ ਗਰੀਬ ਬਾਬਾ, ਮੇਰਾ ਤੱਸਾ ਬਾਬਾ, ਮੇਰਾ ਕਹਿ ਕੋ ਕੁਝ ਨਾ ਆਖਣ ਵਾਲਾ ਬਾਬਾ, ਮੇਰਾ ਭਜਦੇ ਘੋੜੇ ਤੋਂ ਲਾਹਣ ਵਾਲਾ ਬਾਬਾ, ਬਿਸਮਿਲ੍ਲਾ ਬਿਸਮਿਲ੍ਲਾ।
ਮੇਰਾ ਦਸਾਂ ਮਰੀਜ਼ਾਂ ਵਾਲਾ ਬਾਬਾ, ਮੇਰਾ 13 ਜ਼ਰਬਾਂ ਨਾਲ ਮਰੀਜ਼ਾਂ ਵਾਲਾ ਬਾਬਾ, ਸਾਰਾ ਦੀ ਬਿਸਮਿਲਲਾ ਮੌਲਾ ਕਹੇਗਾ ਮੁਝ, ਮੌਲਾ ਹੋਰ ਤਰੱਕੀ ਦੇਵੇ। ਮਿੰਬਰ ਹੁਸੈਨ ਦੀ ਕਸਮੇ ਰੋਂਦੇ ਰੋਂਦੇ ਸੁਮ ਗਈ, ਅੱਧੀ ਰਾਤ ਲੈ ਜਾਗੀ। ਤੁਹਾਡੇ ਬੱਚਿਆਂ ਕੋਲ ਸਾਡੀਆਂ ਗੱਲਾਂ ਯਾਦ ਹੈ, ਨਵਾਂ ਘਰ ਨਾ ਜੋੜਨਾ ਤਾਂ ਗੁਨਾਹ ਹੈ। ਜ਼ਿੰਦਾਨ ਦੇ ਚਾਰੇ ਕੋਨੇ ਫਿਰੀ, ਇੱਕ ਕੋਨੇ ਵਿੱਚੋਂ ਪੱਥਰ ਦਾ ਟੁਕੜਾ ਮਿਲਾ, ਜਿੱਥੇ ਸਿਰ ਰੱਖ ਕੇ ਸੁੱਤੀ ਪਈ ਹੈ ਨਾ, ਉਹ ਸਿਰਾਣੇ ਦੀ ਜਗ੍ਹਾ 'ਤੇ ਉਹ ਰੱਖਿਆ। ਆਸਮਾਨ ਦਾ ਮੂੰਹ ਕਰਕੇ ਆਦੀ, ਅੱਲਾ ਤੂੰ ਬੇਨਿਆਜ਼ ਹੈ, ਯਾਰਾ ਮੁਹਰਮ ਦੀ ਰਾਤ ਕੋਲੋਂ ਗਿਣ ਕੇ ਜ਼ਿੰਦਾਨ ਸ਼ਾਮ ਦੀ ਇਸ ਰਾਤ ਤੱਕ ਦੀ ਹੁਸੈਨ ਦੀ ਨਾ ਸੱਜੇ ਪਾਸੇ 'ਤੇ ਸੁਣ ਸਕਦੀ ਹੈ, ਹੈ ਕਰੇ ਨਾ ਖੱਬੇ ਪਾਸੇ 'ਤੇ ਸੁਣ ਸਕਦੀ ਹੈ। ਮੈਂ ਲੱਗ ਦਵਾਂ ਖਾ ਮੇਰਾ ਬੱਚਾ, ਮੈਂ ਲੱਗ ਦਵਾਂ, ਕਰਵਟ ਬਦਲਤੀ ਥੀ ਤੋ ਦੁੱਖ ਜਾਤੇ ਥੇ ਕਾਨ, ਜਬ ਤਲਕ ਜ਼ਿੰਦਾ ਰਹੀ ਸੋਨੇ ਸੇ ਘਬਰਾਤੀ ਰਹੀ। ਔਰ ਅਗਰ ਹੈਦਰਾਬਾਦ ਆ ਲਿਆ, ਅੱਲਾ ਤੁਹਾਡੀ ਜ਼ਿੰਦਗੀ ਕਰੇ ਇਜਾਜ਼ਤ ਦਿਓ ਤਾਂ ਵਹਿਣ ਦੁੱਖ ਹੈ, ਮਗਰ ਪੜ੍ਹਨਾ ਚਾਹੁੰਦਾ, ਜ਼ਿੰਦਗੀ ਦਾ ਕੋਈ ਪਤਾ ਨਹੀਂ। ਜੋ ਕੁਝ ਮੈਂ ਕੁਤਬ ਵਿੱਚ ਪੜ੍ਹਿਆ ਨਾ ਸੱਜੇ ਸੁਣ ਸਕਦੀ ਹੈ, ਇਸ਼ਾਰਾ ਮੈਂ ਕਰਨਾ ਹੈ, ਜੁਮਲਾ ਉਂਝ ਨਹੀਂ ਆਖਣਾ ਜਿਵੇਂ ਇਹ, ਨਾ ਖੱਬੇ ਪਾਸੇ 'ਤੇ ਸੁਣ ਸਕਦੀ ਆਈ। ਔਰ ਐਡਾ ਜ਼ੁਲਮ ਹੋਇਆ ਹੈ ਸ਼ਾਮ ਦੇ ਰਾਹ ਵਿੱਚ, ਹੁਸੈਨ ਦੀ ਮਾਸੂਮਾ ਧੀ 'ਤੇ ਕੰਡ ਦੇ ਭਾਰ ਵੀ ਨਹੀਂ ਸੁਣ ਸਕਦੇ। ਅੱਲਾਹੁ ਅਕਬਰ, ਅੱਲਾਹੁ, ਅੱਲਾਹੁ ਅਕਬਰ, ਅੱਲਾਹੁ, ਮੈਂ ਲੱਗ ਦਫਾ, ਮੈਂ ਲੱਗ ਦਫਾ, ਮੈਂ ਲੱਗ ਦਫਾ, ਕੰਡ ਦੇ ਭਾਰ ਵੀ ਨਹੀਂ ਸੁਣ ਸਕਦੀ ਥੀ ਹੁਸੈਨ ਦੀ, ਪਤਾ ਨਹੀਂ ਕਿਵੇਂ ਸੁੱਤੀ, ਮੈਂ ਕੋਈ ਪਤਾ ਨਹੀਂ। ਵੱਧ ਦੂਜੀ ਦਫਾ ਉੱਠੀ, ਮੁਹੱਦਿਸ ਕੌਮੀ ਨੇ ਨਫਸ ਉਲ ਮਹਮੂਮ ਵਿੱਚ ਔਰ ਤਤਿਮਤ ਉਲ ਮੁੰਤਹਾ ਵਿੱਚ ਤਹਿਰੀਰ ਫਰਮਾਏ, ਦੂਜੀ ਦਫਾ ਜਾਗੀਏ ਤਾਂ ਤਰੀਕਾ ਬਦਲਾ ਹੋਇਆ, ਅੱਖਾਂ ਬੰਦ ਹਨ ਅਤੇ ਨਿੱਕੇ ਨਿੱਕੇ ਹੱਥ ਜ਼ਿੰਦਾਨ ਦੇ ਦਰਵਾਜ਼ੇ ਤੋਂ ਵਧਾਈ ਬੈਠੀਏ ਅਤੇ ਆਦੀ ਬੈਠੀਏ, ਮਜ਼ਲੂਮਾ ਧੀ ਦਾ ਬਾਬਾ, ਮਾਸੂਮਾ ਧੀ ਦਾ ਬਾਬਾ, ਕੈਦਣ ਧੀ ਦਾ ਬਾਬਾ, ਬਾਬਾ ਮੈਂ ਕੋ ਕੱਲਾ ਛੋੜ ਕੇ ਨਾ ਵੰਜ, ਬਾਬਾ ਮੈਂ ਰੁੱਲ ਗਈਆਂ, ਬਾਬਾ ਮੈਂ ਥੱਕ ਗਈਆਂ, ਅਤੇ ਕੀ ਤੇਰੇ ਸਵੈਣ ਅਤੇ ਜਾਗੀਆਂ ਨੋਹਾਂ ਅਤੇ ਧੀਆਂ ਅਲੀ ਦੀਆਂ, ਸੁਣ ਸੋ ਜੁਮਲਾ, ਅਤੇ ਵੈਣ ਬੁਲੰਦ ਹੋਏ ਨਾ ਧਰਾ ਤੇਲੇ, ਜਨਾਬੇ ਜ਼ੈਨਬ ਨੇ ਜਨਾਬੇ ਮਾਸੂਮਾ ਕੋ ਚਾਇਆ, ਹਾਂ ਨਾ ਲਾਇਆ, ਮੂੰਹ ਚੁਮਕਿਆ ਦੇ ਸਕੀਨਾ ਖੈਰ ਹੈ, ਅੰਮਾ ਇਸ ਦਰਵਾਜ਼ੇ 'ਚੋਂ ਬਾਬਾ ਆਏ, ਮੈਂ ਕੋ ਹਾਂ ਨਾ ਲੈਸ, ਮੇਰਾ ਮੂੰਹ ਚੁੰਮੈਸ, ਅੰਮਾ ਮੈਂ ਦਾਮਨ ਨਪੇਂਦੀ ਰਹਿ ਗਈ ਹਾਂ, ਬਾਬਾ ਲਗਾ ਗਿਆ, ਅੰਮਾ ਮੈਂ ਬਾਬੇ ਦੇ ਬਗੈਰ ਨਹੀਂ ਰਾਮਣਾ। ਬੀਬੀ ਆਦੇ ਸਿੱਧੀਕਾ ਮਾਂ ਦੀ ਧੀ ਹੋ ਕੇ ਵਾਦਾ ਪਈ ਕਰੇਂਦੀਆਂ, ਮੈਂ ਮਿਲੇ ਸਾਂ, ਨਹੀਂ ਅੰਮਾ ਮੈਂ ਕੋ ਹੁਣੇ ਬਾਬਾ ਮਿਲਾ, ਅਤੇ ਵੱਤ ਕੀਤੇ ਸਵੈਣ ਮੇਰਾ ਗਰੀਬ ਬਾਬਾ, ਅਤੇ ਅੱਧੀ ਰਾਤ ਲਈ ਜ਼ਿੰਦਾਨ 'ਚ ਗਿਰੀਆ ਬੁਲੰਦ ਹੋਏ ਅਲੀ ਦੀਆਂ ਨੋਹਾਂ ਅਤੇ ਧੀਆਂ ਦਾ, ਯਜ਼ੀਦ ਮਖਮਲੀ ਬਿਸਤਰ 'ਤੇ ਜਾਗੇ, ਅਤੇ ਪਤਾ ਕਰੋ ਜ਼ਿੰਦਾਨ 'ਚ ਸਾਦਾਤ ਕਿਉਂ ਰੋਂਦੇ ਨੇ। ਉਹਨਾਂ ਆਖਿਆ, ਹੁਸੈਨ ਦੀ ਧੀਏ, ਖਾਬ ਵਿੱਚ ਬਾਬੇ ਕੋ ਡਿੱਠੇ ਸੀ, ਯਾਦ ਕਰਕੇ ਰੋਂਦੀ ਪਈ ਹੈ। ਅੱਛਾ, ਜਲਦੀ ਕਰੋ, ਇੱਥੇ ਵੀ ਮੈਂ 5 ਮਿੰਟਾਂ ਤੋਂ ਜੁਮਲਾ ਛੋੜ ਦਿੱਤਾ। ਹਜ਼ਰਤ ਇਮਾਮ ਹੁਸੈਨ ਅਲੈਹਿ ਸਲਾਮ ਦਾ ਸਰ ਤਸ਼ਤੀ 'ਚ ਉੱਤੇ ਰੁਮਾਲ, ਵਨੋ ਇਮਾਮ ਸਜਾਦ ਕੋ ਲਿਓ, ਉਹ ਭੈਣ ਕੋ ਦਿਖਾਵੇ, ਮਤਾਂ ਬਾਬੇ ਦਾ ਚਿਹਰਾ ਦੇਖ ਕੇ ਚੁੱਪ ਕਰ ਵੇਂਦੀ ਹੋ। ਮੁੱਦਤ ਤੋਂ ਬਾਅਦ ਕੈਦੀ ਪੁੱਤਰ ਦੇ ਹੱਥਾਂ 'ਤੇ ਮਜ਼ਲੂਮ ਪਿਓ ਦਾ ਸਹਾਰਾ ਆਇਆ। ਬਿਸਮਿਲਾ, ਰੁਮਾਲ ਦੇ ਉਹ ਤੂੰ ਬਹੁਤ ਸਾਡੇ ਕਹਿ ਦੇ, ਬਾਬਾ ਕੈਦੀ ਬਛੜੇ ਦਾ ਸਲਾਮ ਹੋਵੀ, ਮੇਰੇ ਸਲਾਮ, ਸੱਜਾਦ ਕੇ ਹਾਲ ਹੈ ਬਾਬਾ ਖੈਰ ਹੈ, ਬਾਕਿਰ ਦਾ ਕੇ ਹਾਲ ਹੈ ਬਾਬਾ ਖੈਰ ਹੈ, ਭੈਣਾਂ ਮੇਰੀਆਂ ਦਾ ਕੇ ਹਾਲ ਹੈ
بابا خیر ہے، سکینہ دھی میری دا کے حال ہے، بابا تے کو یاد کر کے بہو روندی ہے۔ سبحان اللہ، شہدوں تیو ایویں سر چاہیے دا ہے، ادھی رات زندان شام ہے، ارد گرد بیاں بیبیاں بیٹھے ہیں، درمیان آلیا سین ہے، آلیا سین دی جھولی وچ میری سین سکینہ ہے، ایویں زمین دے اتے آ کے نہ بھیڑ دے سامنے میرے امام بابے دے سر والا تشت رکھا ہے۔ ایک دفعہ ڈٹھس پیو دو وت سجاد دو، وت سجاد دو، وت تشت دو، وت سجاد دو، تیجی دفعہ دیکھ کے دے سجاد، من از شما تا عام نہ خاستم، سجاد میں کھانا تو نہیں منگیا، اچھے رنی دھی حسین دی حکل مار کے آدھے بھی رڑو، اے میں کھانا تو نہیں منگیا، مٹی تے میرا امام بہ گیا ہے، کچھ ادا بتاؤ، مٹی تے میرا امام بہ گئے، کڑیاں والے ہتھاں نال رومال ہٹایا، حکل مار کے دے سکینہ کھانا نہیں تیرا بابا غریب، اوکھے موڑ تے آ گیا، جلدی جلدی پھپھی دی جھولی چھوڑ دیتی، مٹی تے آ بیٹھیے، نکے نکے ہتھاں تے بابے دا سر چا کے دس، اگر میری گل حق اور سچ ہوئے تائید ضرور کرے آئے، دھی دی فطرت تے کوئی تکلیف آوے، کوئی مصیبت آوے، ماں کو نہیں دسیندی، بھینا بھیراماں نو نہیں دسیندی، جدیں دھیاں نو پیو مل ونے بابے دے کو سارے دکھ بیان کرندی، پیو دے منہ تے منہ جا رکھائے سی، حکل مار کیا دے بابا، او شام دے امیراں دیاں دھیاں ریشمی تکیے لا کے سمدیاں، میں لو دیکھ میں مٹیاں تے سم، جے کوئی شرم آوے حسین دی دھی نوں نہ روے، آوازاں دے بابا میں لگ دواخ، میں لگ دواخ، یہ پہلا وین کی تے سنیا ہے، ود دوجا وین کی تے سی، بابا شام دے امیراں دیاں دھیاں سارا دن ٹھنڈے تے میٹھے شربت پینیاں، آوازاں دے ترے ترے دیاڑے سب پانی کوئی نہیں، الحمدللہ الحمدللہ، میں لگ دواخ، میں لگ دواخ، بڑی مقبول مجلس آکھا چا جملہ، ویسے تو میری سین دے بڑے وین، صاحب ریاض القدس نے بہو لکھن، مگر تریجا چوتھا پنجواں تے چھواں اے او وین علی دیاں نوہا تے دھیاں دیوارا نال ٹکرا مارین، امام سجا لوہے دیا کڑیاں تے پیشانی مار مار کے زخمی کر چھوڑیے، مگر لکھائے میرو دل آنکھے تہے کر چھوڑنا، ایویں پیو دا سر تشت وچ رکھس، سجو کھبو نکے نکے ہاتھ رکھے نے، منہ چمکیا دے بابا شہید زندہ ہون، وین سنائے بابا میرو دیکھ، حسین دیاں پاک اکھاں کھل گئیں، بابا آنکھ بند نہ کرے پڑھا چا، بابا آنکھ بند نہ کریں، منہ چمکیا دے بابا او من پیر ناتمان، غور نال میرو دیکھ، میں چار سالہ وچ بڈھڑی، آواز آندے بابا او
ਦੇਖ ਨਿੱਕੇ ਨਿੱਕੇ ਬੱਚਿਆਂ ਕੋਲ ਆਉਂਦਾ ਆਵਾਜ਼ਾਂ ਦੇ ਬਾਬਾ ਮੈਂ ਕੋ ਤਮਾਚੇ ਮਰੇਂਦੇ ਰਹੇ ਬਾਬਾ ਮੈਂ ਕੋ ਘੋੜਿਆਂ ਨਾਲ ਭਜੇਂਦੇ ਰਹਿ ਗਏ ਧੀਰ ਲਗਈ ਵਿੱਚ ਸਫਰਾਂ ਦੇ ਸਮਤ ਦਾ ਪਾ ਕਨਗੀ ਨਾ ਮੈਂ ਕੋ ਛੋਟੀ ਹੌਸਲਾ ਹੌਸਲਾ ਨਾਰਾਜ਼ ਨਾ ਹੋ ਸੋ ਇੱਕ ਵੈਣ ਮਿੰਬਰ ਦੀ ਕਸਮ ਇੱਥੇ ਛੋੜ ਦਿੱਤੀ ਮਰਸ ਹੈ ਹੁਸੈਨ ਦੇ ਲੱਭ ਹਲਨ ਇਹ ਵੈਣ ਬਹੁਤ ਦੁੱਖਾ ਕਹਿੰਦਾ ਦਿਲ ਦੁੱਖੇ ਤਾਂ ਮੈਨੂੰ ਮਾਫ਼ ਕਰੇ ਸੋ ਸਾਰੇ ਮੇਰੇ ਭਾਈ ਬਜ਼ੁਰਗ ਅਜ਼ੀਜ਼ ਬੈਠੇ ਹੋ ਹੁਸੈਨ ਦੇ ਲੱਭ ਹਲਨ ਹੁ ਸਕੀਨਾ ਇਹ ਦੁੱਖ ਆਪ ਦੱਸਾਏ ਨੇ ਇੱਕ ਦੁੱਖ ਬਾਬਾ ਪੁੱਛਣਾ ਚਾਹੁੰਦਾ ਜਿਹੜਾ ਸਾਰਾ ਤੂੰ ਵੱਡਾ ਦੁੱਖ ਦਿੱਤਾ ਉਹ ਬਾਬੇ ਕੋ ਦੱਸਾਂ ਬਾਬਾ ਵਾਦਾ ਕਰ ਦੁੱਖ ਦੱਸਦੀਆਂ ਲੇਕਿਨ ਮੇਰੇ ਨਾਲ ਵਾਦਾ ਕਰ ਮੈਂ ਕੋ ਨਾਲ ਖਿਨਵੇ ਸੀ ਹਾਏ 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 ਓ ਯਾਰ ਤੇਰਾ ਚਾਰ ਸਾਲਾਂ ਦਾ ਬੱਚਾ ਜੀਵਣਾ ਚਾਹੁੰਦਾ ਜਾਂ ਮਰਨਾ ਚਾਹੁੰਦਾ ਜ਼ਾਲਿਮ ਕਲਮਾ ਪੜ੍ਹਨ ਵਾਲਾ ਏਡਾ ਜ਼ੁਲਮ ਕੀਤਾ ਹੁਸੈਨ ਦੀ ਧੀਆ ਦੀ ਮੈਂ ਮਰ ਜਾਵਾਂ ਬਾਬਾ ਵਾਦਾ ਹੈ ਮੈਂ ਕੋ ਘਿਨਵੇ ਸੀ ਬਿਲਕੁਲ ਘਿਨਵੇ ਸਾਂ ਸੁਣ ਸੋ ਅੱਛਾ ਬਾਬਾ ਮੈਂ ਇੱਕ ਕੰਮ ਕਰ ਗਿਨਾ ਇਵੇਂ ਨਿੱਕੇ ਨਿੱਕੇ ਹੱਥ ਸਦਕੇ ਥੀ ਵਾ ਮੇਰੀ ਸੈਣ ਫੁੱਫੀਆਂ ਦੇ ਮੇਰੀਆਂ ਮਾਵਾਂ ਮੇਰੀਆਂ ਫੁੱਫੀਆਂ ਮੇਰੀਆਂ ਚਾਚੀਆਂ ਮੇਰੀਆਂ ਵੱਡੀਆਂ ਭੈਣਾਂ ਹਾਏ ਹਾਏ ਓ ਮੇਰੇ ਬਾਬੇ ਦੀਆਂ ਕਨੀਜ਼ਾਂ ਸਫ਼ਰ ਬਹੁਤ ਲੰਬਾ ਸ਼ਾਮ ਤੇ ਕਰਬਲਾ ਅਗਰ ਕਹੇ ਬੀਬੀ ਨੂੰ ਮੇਰੀ ਵਜ੍ਹਾ ਤੋਂ ਤਕਲੀਫ ਹੋਵੇ ਮੈਂ ਕੋਈ ਯਤੀਮ ਸਮਝ ਕੇ ਮਾਫ਼ ਕਰ ਛੁੜਾ ਮਿੰਬਰ ਦੀ ਕਸਮ ਗਿਰੀਆ ਹੈ ਜਿਵੇਂ ਤੁਸੀਂ ਰੋਂਦੇ ਬੈਠੇ ਹੋ ਅੱਲਾਹ ਅਕਬਰ ਮੈਂ ਕੋ ਬਾਬਾ ਘਿੰਨਣ ਆ ਗਏ ਮੈਂ ਹੁਣ ਪਿਓ ਦੇ ਨਾਲ ਲੱਗੀ ਵੈਸਾਂ ਸੁਣ ਸੋ ਵੱਦ ਹੁਸੈਨ ਦੇ ਲੱਭ ਹਲਨ ਸਕੀਨਾ ਜ਼ਿਆਦਾ ਤਕਲੀਫ ਕਿੱਥੇ ਪਹੁੰਚੀ ਬਾਬਾ ਦੱਸਾਵਾਂ ਮੈਂ ਆਦਾ ਯੋ ਵੈਣ ਕਰਕੇ ਪਿਓ ਦੇ ਮੂੰਹ 'ਤੇ ਮੂੰਹ ਰੱਖ ਕੇ ਧੀ ਹੁਸੈਨ ਦੀ ਮਰ ਗਈ ਮੂੰਹ 'ਚ ਮਾਈ ਸੀ ਉੱਚਾ ਵੈਣ ਕੀ ਦੱਸ ਐਲੀ ਅਕਬਰ ਦੀ ਜਾਗੀਰ 'ਚ ਬਾਬਾ ਮੈਂ ਕੁਛ ਮੇਰੇ ਤਮਾ ਮੋਮਿਨੀਨ ਹਜ਼ਰਾਤ ਹੁਣ ਤੁਹਾਡੇ ਸਾਹਮਣੇ ਸ਼ਹਿਨਸ਼ਾਹ